सिंह साहब ज्ञानी जगतार सिंह जी आओ सम्मान करिए बोले सोनिहा परम सम्मान योग सतगुरु श्री गुरु ग्रंथ साहिब जी दी पावन पवित्र हजूरी विखे सुभाए मान गुरु के साजी नवाजी साध संगत अते स्टेज ते बैठे समूह महापुरख विद्वान प्यार सहित पते दी सांझ करिए सारे माई भाई गज के आखो जी वाहे गुरु जी का खालसा वाहे गुरु जी की फतेह। साहिबे कमाल अमृत के दाते सरबंस दानी पिता साहिब श्री गुरु गोबिंद सिंह साहब सच्चे पातशाह जी तो वरोसाई होई दमदमी टकसाल दमदमी टकसाल दे हैडक्वाटर गुरद्वारा गुरशब्द प्रकाश मेहता विखे अज टकसाल दा 50 साल अर्ध शताब्दी दे रूप विच बहुत ही सत्कारयोग संत ज्ञानी हरनाम सिंह जी खालसा अते समूह दमदमी टकसाल दे विद्यार्थियों वल्लों संगतां दे सहयोग नाल बड़ी भावना सहित मनाया जा रहा है। संगत जी दमदमी टकसाल दा यह हैडक्वाटर वैसे तो पहला हैडक्वाटर तख्त श्री दमदमा साहब है जिस नाम तो यह टकसाल का नाम पिया दमदमी टकसाल। दमदमी टकसाल दे पहले मुखी अमर अनोखे शहीद बाबा दीप सिंह साहब जी और समय समय अनुसार फिर दमदमी टकसाल दे मुखी अते संगत जी दमदमी टकसाल दे 12वें जथेदार संत ज्ञानी गुरबचन सिंह जी खालसा पिंडरा वाले महापुरख जिन्होंने इस पावन धरती ते अपने मुबारक चरण पाए इत्थे गुरु ग्रंथ साहिब जी की कथा कीती और आखिर महापुरखा ने पंज भूतक शरीर भी इस पावन धरती ते त्यागया और जिवें संत बाबा अवतार सिंह जी दस के गए ने कि महापुरखा ने दमदमी टकसाल की सेवा तख्त श्री दमदमा साहब तख्त श्री पटना साहब जी विखे सतगुरां दे पावन प्रकाश गुरपुरब ते संगत जी संत ज्ञानी करतार सिंह जी नूं सौंप दित्ते सी और संतां वड्डे महापुरखां दा संत ज्ञानी गुरबचन सिंह जी दा संस्कार पतालपुरी साहब जी विखे महापुरखां ने कीता अते दशहरे दे समागम भिंडरी होए जितों ये दमदमी टकसाल जथा भिंडरा वाला आरंभ होया सी संत छोटी जी ब्रेक ले गंगा जी ये दमदमी टकसाल दे नाल जथा भिंडरा वाला वजन लग पिया और उत्थे भिंडरा विखे जथेबंदियां ने
ਸੰਗਤਾਂ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਸਤਾਰਬੰਦੀ ਕੀਤੀ ਔਰ ਫਿਰ ਮਹਾਂਪੁਰਖਾਂ ਨੇ ਇਸ ਪਾਵਣ ਅਸਥਾਨ 'ਤੇ ਆਉਣਾ ਕੀਤਾ ਜਿੱਥੇ ਵੱਡੇ ਮਹਾਂਪੁਰਖਾਂ ਨੇ ਆਪਣਾ ਪੰਜ ਭੂਤਕ ਸਰੀਰ ਤਿਆਗਿਆ ਸੀ ਔਰ ਇੱਥੋਂ ਦਾ ਨਹੀਂ ਪੱਤਰ ਰੱਖਿਆ ਅੱਜ 50 ਸਾਲ ਹੋ ਗਏ ਨੇ ਸੰਗਤ ਜੀ ਔਰ ਮਹਾਂਪੁਰਖਾਂ ਨੇ ਜਿੱਥੇ ਪਾਵਣ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਕਰਵਾਈ ਗੁਰਮਤਿ ਵਿਦਿਆਲਾ ਤਿਆਰ ਕਰਵਾਇਆ ਉੱਥੇ ਨਾਲ ਨਾਲ ਆਪ ਸਿੱਖੀ ਦਾ ਪ੍ਰਚਾਰ ਵੀ ਕਰਦੇ ਰਹੇ ਯਾਦ ਹੈ ਇੱਕ ਵਾਰੀ ਮਹਾਂਪੁਰਖ ਕਹਿਣ ਲੱਗੇ ਭਾਈ ਰਾਮ ਸਿੰਘ ਰਾਗੀ ਨੂੰ ਕਹਿਣ ਲੱਗੇ ਰਾਮ ਸਿੰਘ ਜੀ ਮਿਸਤਰੀ ਤਾਂ ਇਸ ਵੇਲੇ ਪ੍ਰਸ਼ਾਦਾ ਛਕਣ ਚਲੇ ਜਾਂਦੇ ਨੇ ਅਤੇ ਆਪਾਂ ਘੰਟਾ ਡੇਢ ਘੰਟਾ ਵਿਹਲੇ ਬੈਠੇ ਰਹਿੰਦੇ ਹਾਂ ਆਪਾਂ ਨੂੰ ਚਾਹੀਦਾ ਕਿ ਆਪਾਂ ਲਾਗੇ ਲਾਗੇ ਪਿੰਡਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰਿਆ ਕਰੀਏ ਭਾਈ ਰਾਮ ਸਿੰਘ ਜੀ ਕਹਿਣ ਲੱਗੇ ਠੀਕ ਹੈ ਮਹਾਰਾਜ ਮਹਾਂਪੁਰਖਾਂ ਨੇ ਸਾਈਕਲ ਲਿਆ ਸੰਗਤ ਜੀ ਸਾਈਕਲ ਆਪ ਚਲਾਉਣ ਲੱਗ ਪਏ ਰਾਗੀ ਭਾਈ ਰਾਮ ਸਿੰਘ ਜੀ ਨੂੰ ਪਿੱਛੇ ਬਿਠਾਇਆ ਅਤੇ ਲਾਗੇ ਲਾਗੇ ਜਿਹੜੇ ਪਿੰਡ ਨੇ ਇਹਨਾਂ ਪਿੰਡਾਂ ਦੇ ਵਿੱਚ ਜਾ ਕਰਕੇ ਸਿੱਖੀ ਦਾ ਪ੍ਰਚਾਰ ਕਰਦੇ ਨੇ ਇੱਕ ਦਿਨ ਆਪ ਸਾਈਕਲ ਚਲਾ ਰਹੇ ਸੀ ਭਾਈ ਰਾਮ ਸਿੰਘ ਜੀ ਪਿੱਛੇ ਬੈਠੇ ਸਨ ਭਾਈ ਰਾਮ ਸਿੰਘ ਜੀ ਕੀਰਤਨ ਕਰਿਆ ਕਰਦੇ ਮਹਾਂਪੁਰਖ ਕਥਾ ਕਰਿਆ ਕਰਦੇ ਔਰ ਕਹਿਣ ਲੱਗੇ ਰਾਮ ਸਿੰਘ ਜੀ ਸਾਈਕਲ ਦਾ ਪੈਂਡਲ ਜਿਹੜਾ ਨਾ ਉਹ ਪੈਰ ਵਿੱਚ ਚੁੱਭਦਾ ਭਾਈ ਰਾਮ ਸਿੰਘ ਜੀ ਨੇ ਵੇਖਿਆ ਅਤੇ ਕਹਿਣ ਲੱਗਾ ਮਹਾਂਪੁਰਖੋ ਆਪ ਜੀ ਦਾ ਜੋੜਾ ਟੁੱਟਾ ਹੋਇਆ ਹੈ ਔਰ ਸਾਈਕਲ ਦਾ ਪੈਂਡਲ ਵੀ ਟੁੱਟਾ ਹੋਇਆ ਸੀ ਕੇਵਲ ਕਿੱਲੀ ਸੀਗੀ ਅਤੇ ਆਪਾਂ ਜਾਣਦੇ ਹਾਂ ਜਦੋਂ ਪੈਂਡਲ ਟੁੱਟਾ ਹੋਵੇ ਨਿਰੀ ਕਿੱਲੀ ਹੋਵੇ ਤੂੰ ਪੈਰ ਵਿੱਚ ਚੁੱਭਦੀ ਸੰਗਤ ਜੀ ਇਹ ਮਹਾਂਪੁਰਖਾਂ ਦੀ ਘਾਲਣਾ ਥੋੜ੍ਹੇ ਸਮੇਂ ਵਿੱਚ 8 ਸਾਲਾਂ ਦੇ ਵਿੱਚ ਮਹਾਂਪੁਰਖਾਂ ਨੇ ਜਿੱਥੇ ਇਹ ਦਮਦਮੀ ਟਕਸਾਲ ਦਾ ਹੈੱਡਕੁਆਟਰ ਤਿਆਰ ਕੀਤਾ ਉੱਥੇ 37 ਵੱਡੇ ਨਗਰ ਕੀਰਤਨ ਵੱਡੇ ਜਲੂਸ ਕੱਢ ਕੇ ਸਿੱਖੀ ਦੇ ਵਿੱਚ ਜਾਗਰਤਾ ਲਿਆਂਦੀ ਔਰ ਸਿੱਖੀ ਦਾ ਬਹੁਤ ਵੱਡਾ ਪ੍ਰਚਾਰ ਮਹਾਂਪੁਰਖਾਂ ਨੇ ਕੀਤਾ ਸੋ ਸਤਿਗੁਰੂ ਕਿਰਪਾ ਕਰਨ ਕਲਗੀਧਰ ਪਾਤਸ਼ਾਹ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਕਿਉਂਕਿ ਦਮਦਮੀ ਟਕਸਾਲ ਦਾ ਕਰਮ ਸੇਵਾ ਕਰਨੀ ਵਿੱਦਿਆ ਪੜ੍ਹਾਉਣੀ ਅਤੇ ਗੁਰਧਾਮਾਂ ਦੀ ਰਾਖੀ ਕਰਨੀ ਸੰਗਤ ਜੀ ਇਹ 3 ਸੁਨਹਿਰੀ ਅਸੂਲ ਨੇ ਦਮਦਮੀ ਟਕਸਾਲ ਦੇ ਸੇਵਾ ਕਰਨੀ ਵਿੱਦਿਆ ਪੜ੍ਹਾਉਣੀ ਅਤੇ ਗੁਰਧਾਮਾਂ ਦੀ ਰਾਖੀ ਕਰਨੀ ਔਰ ਇਹ ਆਪਣੇ ਸਾਹਮਣੇ ਹੈ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਸਾਹਿਬ ਜੀ ਦੀ ਰੱਖਿਆ ਵਾਸਤੇ ਮਹਾਨ ਕੁਰਬਾਨੀ ਕੀਤੀ ਸੰਗਤ ਜੀ ਬਾਬਾ ਗੁਰਬਖਸ਼ ਸਿੰਘ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਔਰ ਦਮਦਮੀ ਟਕਸਾਲ ਜਿਸ ਨੂੰ ਅੱਜ ਆਲ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ ਸੰਗਤ ਜੀ ਉਹ ਟਕਸਾਲ ਦਾ ਅੱਜ ਆਪਾਂ 50 ਸਾਲਾਂ ਅਰਧ ਸ਼ਤਾਬਦੀ ਦੇ ਰੂਪ ਵਿੱਚ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਔਰ ਇੱਕ ਬੜੀ ਹੋਰ ਅਜੀਬ ਗੱਲ ਹੈ ਜਿੱਥੇ ਬੈਸਣ ਸਾਧ ਜਨ ਸੋ ਤਾਣ ਸੁਹੰਦਾ ਜਿੱਥੇ ਪਰਮੇਸ਼ਰ ਦੇ ਪਿਆਰੇ ਬੈਠਦੇ ਨੇ ਨਾ ਜੀ ਉਹ ਥਾਂ ਵੀ ਸ਼ੋਭਨੀਕ ਹੋ ਜਾਂਦਾ ਹੈ ਅਤੇ ਜਦੋਂ ਸਾਹਿਬ ਦੇ ਨਾਲ ਜੁੜੇ ਹੋਏ ਬੈਠਦੇ ਨੇ ਅਤੇ ਉਸ ਥਾਂ ਦਾ ਉਸ ਨਗਰ ਦਾ ਨਾਮ ਵੀ ਲੋਕ ਸਾਹਿਬ ਕਰਕੇ ਹੀ ਲੈਂਦੇ ਮਹਿਤਾ ਸਾਹਿਬ ਇਹ ਵੀ ਸਤਿਗੁਰੂ ਦੀ ਕਿਰਪਾ ਹੈ ਤੋ ਸਤਿਗੁਰੂ ਕਿਰਪਾ ਕਰਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੂੰ ਅਤੇ ਸਮੁੱਚੇ ਹੀ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਨੂੰ ਸਮੁੱਚੀਆਂ ਸਿੱਖ ਸੰਗਤਾਂ ਨੂੰ ਦਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਮਹਾਂਪੁਰਖਾਂ ਦਾ
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਹੁਣੇ ਹੁਣੇ ਸੰਗਤ ਵਿੱਚ ਪਹੁੰਚੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਇੱਥੇ ਪਹੁੰਚਣ ਉੱਤੇ ਬਹੁਤ ਬਹੁਤ ਜੀ ਆਇਆਂ ਨੂੰ। ਬਾਬਾ ਸ਼੍ਰੀਮਾਨ ਬਾਬਾ ਤਰਲੋਕ ਸਿੰਘ ਜੀ ਖਜਾਲੇ ਵਾਲੇ ਮਹਾਂਪੁਰਖ ਪਹੁੰਚੇ ਨੇ, ਖਿਆਲੇ ਵਾਲੇ ਮਹਾਂਪੁਰਖ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸ਼੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਜੀ ਦੇ ਭਣੇਵੇਂ ਹਨ। ਪੰਥ ਦੇ ਮਹਾਨ ਵਿਦਵਾਨ ਗਿਆਨੀ ਮਹਿਲ ਸਿੰਘ ਜੀ ਕਵੀਸ਼ਰ ਸਾਹਿਬ ਉਹ ਵੀ ਪਹੁੰਚ ਚੁੱਕੇ ਹਨ। ਸਾਧ ਸੰਗਤ ਜੀਓ, ਹੁਣ ਕੁਝ ਸ਼ਖਸੀਅਤਾਂ ਦੇ ਸਨਮਾਨ ਕੀਤੇ ਜਾਣੇ ਨੇ। ਦਾਸ ਬੇਨਤੀ ਕਰੇਗਾ ਸਭ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਇਸੇ ਤਰ੍ਹਾਂ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਸਭ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਨਾਲ ਹੀ ਬੇਨਤੀ ਹੈ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਵੀ